वाहेगुरु जी का खालसा वाहेगुरु जी की फतेह। मेरी चकमनी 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 साडे सुपनिया के घर दिया बच्चियां धियां साडियां साडी फुलवाड़ी बढ़ती फुलती जा रही है वड्डी हुंदी जा रही है दिनों दिन। स्कूल च पढ़न भी जाते हैं बच्चे पढ़ाई लिखाई च भी बहुत सोहना कोई पहले नंबर ते आउंदा कोई दूजे ते आउंदा। इत्थे भी बच्चियां जिवें वड्डे हो रहे हैं बच्चे बच्चियां सेवा भी कराउंदे ने नाल। हुण जिवें छुट्टियां सी साडियां धीआं राणियां सब्जी बनाउणी सिख रही दालां बनाउणी सिख रही स्वीट डिश बनाउणी सिख रहे ने। जिहड़े वड्डे ने सारे बच्चे जिवें मैक हुणी आ आकाश आ अनमोल आ कुणाल हुणी आ कीमती हुणी आ सतनाम आ साडा इह दिलप्रीत आ इह सारे बच्चे जदों भी किते कोई किसी बापू का इशनान कराउणा किसी प्रशादे की सेवा दे विच प्रशादा छकाउणा जां कोई सफाइयां कर रहे अंदर हर कार्ज दे विच साडे बच्चे नाल लग के सेवावां कराउंदे ने। इदां ही धीआं भी साडियां ख्याल रखदियां उत्थे अंदर जिवें गुत्तां करनियां मातावां दे भैणां दे बाल बौणे आ उहदे विच नाल लगदियां कुड़ियां नाले बाल बौणे सिख रही गुत्तां करनियां सिख रही। जिवें शाम दे टाइम इह प्रशादे नाल लग के नहाउण लग गईआं परौंठा बनाउणा फुलका बनाउणा सिख रही। यानी कि उस तरह का एक घर आ जिहदे विच आपां जॉइंट फैमिली दे विच रहिंदे आ पंज सत भरा तीन चार भैणां फिर दादा दादी चाचे ताए भूआ फुफड़ मामे किड्डी वड्डी साडी एक रिश्तेदारां दी पेरेस्ट हुंदी आ। उवें ही साडी इह एक घर दे विच उह बुणती उह एक सलाइयां दे नाल कल्ला कल्ला मैंबर जिहड़ा बुणिया होया डिजाइन दे विच कोई साडा पुत आ कोई धी आ कोई मां वा कोई बापू वा कोई भूआ वा किसी नूं मासी कहिंदे आ। ये रिश्तियां दी ताणी बाणी वो वाहिगुरु ने इत्थे साडी एक दूसरे नाल जोड़ी आ। नहीं तां बच्चे ये बच्चियां असी बापू बजुर्ग मावां भैणां वीर कोई कित्थे जन्मिया कोई कित्थे अपने जीवन का लंबा पेंडा कढ के आया कोई अखां तों ब्लाइंड कोई लत्तां बाहां तों अपाहज कोई मैंटली तौर ते इन्ना अपाहज भी उहनूं मल मूत्र दे ते खाण पीण वालियां वस्तां दे विच उहनां दा फर्क भी पता लगणों हट गया सी। पर अज सच्चे पातशाह ने सानू इत्थे सुपनिआं दा घर दित्ता सानू सारिआं नूं इक सुपनिआं वर्गा जीवन दित्ता हर एक मैंबर दे उह सुपने दित्ते जिहड़े उहदे हक बणदे सी सुपने लैण दे सुपनिआं नूं जिउण दा सुपनिआं नूं पूरे करन दा उह सारे हक उहनां नूं कोई अल्लाह दे नाम ते कोई राम दे कोई वाहिगुरू जी दे कोई भगवान दे नाम ते आपां जाणदे आं। पर साडे घर दी हर एक जरूरत आप विच विचर के साडे नाल इंसानां दे राहीं क्योंकि इंसान आ जिहड़ा उहदे अंदर ही भगवान वसदा हर एक जरूरत नूं पूरा कर रहे ने हर एक समस्या नूं दूर कर रहे ने। पर इहदे पिछे तुहाडियां अरदासां तुहाडियां दुआवां तुहाडियां आसीसां कहिंदे जन की अरदास बिरथी ना जाए तुहाडियां कीतियां होईयां अरदासां कदे खाली नहीं जांदियां। साडे कोल इत्थे इस तरह दे मैंबर ठीक हो गए जिन्हां नूं डॉक्टरां ने भी जवाब देता। साडे कोल इत्थे इस तरह दियां चमत्कार वर्गियां उह गल्लां हर रोज़ वापरदियां जिन्हां नूं असीं आम दुनिया दे विच जे किते जाके जिक्र भी करदे आ बंदा यकीन नहीं करदा भी इदां भी हो सकदा।
इतने खुली अखां दे नाल सुपने देख रहे हैं ते पूरे भी हो रहे हैं। अज सुपने वाले घर दे 500 दे करीब मैंबर रहने असीं, 2500 तो वध मैंबर आपो अपने टिकाणे ते पहुंच गए, आपो अपने आलणे च पहुंच गए, जिन्हां नूं अपनियां तों विछड़ियां नूं 10-10 20-20 30-30 साल हो गए। एक बापू जी नूं तां असीं गुरदासपुर भेजिया, 50 साल बाद अपने बच्चों को गया, अपने भतीजे भतीजियों च गया, 11-12 साल की उम्र सी बापू की जदों घरों निकल गया सी, ते हुण जदों घरे गया बापू जी की उम्र 65-70 साल की। इस तरह साडे बापू सरपंच गोपाल बापू जी, रमेश बापू जी, साडे इस सिंह ढालीवाल, शुक्ला बाई, बच्चियां बच्चे की इहदा किवें बयान करिए, इस जीवन नूं, इस सच नूं, इस जीवन दे इस सुनहरे पल नूं। कोशिश करते हैं असीं कैमरे च कैद करन दी, तां जो सब तो आने वाली अगली पीढ़ी नूं अहसास हो सके, साडी होण वाली इस पीढ़ी नूं अवेयरनैस हो सके, जागरूक हो सके। साडे अंग ने यह सारे साडे समाज का, यह बच्चे भी उन्हां सारियां चीज़ां दे हकदार ने जिहड़ियां दे साडे अपने बच्चों नूं असीं हकदार समझदे हां। इह उह बच्चे ने जिवें सुखमणी आ, सुखमणी दी मम्मी मैंटली ठीक नहीं सी, अपने पिंड तो पता नहीं किवें कित्थों किद्दां किवें बिहार तो पंजाब पहुँच गई, पंजाब तो भी फिरोजपुर बिल्कुल पाकिस्तान के बॉर्डर से पहुँच गई। वो प्रैगनेंट भैन 8 महीने प्रैगनेंट लवारस सड़कों पर घूम रही है। धन्यवाद उन्होंने वीर का जिन्होंने उन्होंने पूछा, पड़ताल की, उसकी हालत देख के साडे नाल संपर्क किया, इत्थे लैके आए उस भैन नूं, इत्थे जदों चैकअप कराया पता लग्या भी उन्हूं बच्चे नूं जन्म देण विच सिर्फ 15-20 दिन बाकी है। तो फिर वो सच्चे पातशाह की कृपा नाल सुखमणी वर्गी धी साडी उहदा जन्म हुंदा, जन्म तो बाद वो भैन सानूं अपना एड्रैस दसदी आ, उहदी मदर नाल, उहदे भरावां नाल, उहदे हसबैंड नाल साडी गल हुंदी है सहुरिआं च, वह कहिंदे जी साडा कोई लिंक नहीं, साडी ये कुछ नहीं लगती, ये तुहानूं साडी बच्ची होई नहीं हैगी। अज तक भी वो मुनकर हो जाते हैं, भैन कहती रही मेरी मम्मी ना गल करा दो, कोई गल ही नहीं कर रहा। पर इस बच्ची का जीवन आ, इस सुपने के घर तो शुरू होना, इस बच्ची का यह सफर आ जिहड़ा ना, ये कित्थे जाना, कित्थे तक जाना, सुखमणी ने आने वाले जीवन च की कुछ करना, कादे लिए इत्थे आई है यह बच्ची, ये अज बयान करना भी मुश्किल आ, ये अज सोचना भी मुश्किल आ, पर इत्थे आने का कोई कारण तो जरूर रहा, नहीं तो बच्ची का जन्म जो सड़क पर हो जाता, किसी स्टेशन पर हो जाता, उस जीवन का तो इस जीवन का अंतर की है अंदाजा भी नहीं ला सकते। इस तरह ही साडियां बच्चियां आ, पारो साडी किद्दां, इहदे मम्मी मैंटली अपसैट सी, डैडी ने घरों कढ़िया होया सी, कई महीनों तो सड़कां ते घूमदे सी, दोने मां-मां धीआं कूड़े दे ढेर ते बैठियां सी, उहदे नाल इन्ना कु तशद्दुद होया होया सी भैण नाल वी उहदी रूह कंब जांदी सी, इहनूं इदां हत्थ लाउंदे सी, अज तक भी जिवें उहदे सिर ते वी हत्थ रखदा तो हत्थ परे कर दिंदी है मेरा, क्योंकि उहनूं इंसान तो ही नफरत हो गई, उन्होंने इस मर्द तो ही नफरत हो गई। पर अज पारो साडी पढ़ती है इत्थे, पारो साडी बहुत सियाणी है, फिर इदा ही साडी साहिबजोत है, साहिबजोत दे जीवन दे विच भी देखो किद्दां पंजाब दे विच छेवा दरिया वगदा। मैनूं इन्नी सियाणी है बच्ची आ, जदों इहदी अपनी मम्मी नाल गल हुंदी आ उतों प्रोमिस लैंदी आ हर वार, मम्मी तू टीके लाने बंद कर दे, नशा ना कर, फिर मैनू दसूगी बाई जी हुण मेरी मम्मी ठीक हो गई है। हाँ किवें हुण मम्मी की कहिंदी सी, हाँ चढ़ता कहिंदे पुत्त मैनूं।
ਕੀ ਕਹਿੰਦੇ ਹੁਣ ਕੀ ਕਰਦੇ ਹੁੰਦੇ ਕੰਮ ਕਰਦੇ ਆ ਕੰਮ ਤੇ ਲਾ ਕੇ ਮੰਮੀ ਤੂੰ ਮੰਮੀ ਨੂੰ ਕਿਹਾ ਨੀ ਇੱਥੇ ਆਇਆ ਸਾਡੇ ਕੋਲ ਆਪਾਂ ਮੰਮੀ ਦਾ ਘਰ ਬਣ ਗਿਆ ਮੰਮੀ ਨੂੰ ਘਰ ਮਿਲ ਗਿਆ छड़ के गई इत दिल से किड्डा वड्डा उन्हें जिगरा रख के अपनी बेटी इत छो पर जिहड़ा एडिक्शन है ना जी चिट्टे बहुत कुछ करा दी इंसान पर उन्हें बड़ी सूझबूझ ना काम किया घटो घट अपनी बेटी उस दलदल चो बाहर कर दिया होर भी बहुत सारिया भैन अपने निके निके बच्चों नाल लैके अज अपने नशे की पूर्ति लई बहुत कुछ उन्होंने करना पै रहा साडी बेनती है उन्होंने भैनों बच्चों की जिंदगी ना खराब कर बच्चों जरूर उन्होंने प्यो दादे नाने किसी मामे जे को कर दो अभी उन्होंने अपन धियां अपने पुत बना के रख लगे पर उन्होंने जिंदगी ना खराब कर जिमें साड़ी प्रीति आ हरमनप्रीत कौर है हूँ इन्हें मम्मी चोरी करते फड़े गए पुलिस फड़ के लै गई उस बाद इन्हे पापा ने इन किसी ने घरे छा छो गया थोड़े टाइम बाद भी पुलिस ने फड़ लिया उन्होंने दोनों जेल च बैठे है जिन्हों के घरे बच्ची छड़ के गए थी बच्ची उन्होंने घरों एक कहनी मैं डर लगता थी पता नहीं रब जानता की सी उतो भज के बच्ची गुरद्वारा साहब च रही दो दिन बच्ची गुरद्वारा साहब च दुख निवारण साहब च रही उत्थे सौंदी रही बाहर धन्यवाद इकबाल भीरे उन्होंने जिन्होंने सानू दसिया फिर उतो असी जाके इस बच्ची नूं लैके आए ते अज साडी हरमनप्रीत कौर भी इत्थे पढ़दी आ वाहिगुरू की बड़ी कृपा सच्चे पातशाह दी वी इह बच्ची अपनी जिंदगी च किसे मुकाम ते पहुंच सके सानू वाहिगुरू की हिम्मत बख्शण असी इन्हां दे अपने बन सके इन्हां दे मामे चाचे ताए बन सके साक्षी है साडी वड्डी सारिआं तों कविता वा साडी टब्बो इधर तानिया बैठी है इन्हें सारे ने बड़ा दुख तकलीफा अपना जीवन बतीत कविता ब्रदर अर्जुन कितने अर्जुन ते कविता दोनों मम्मी पापा की डेथ तो बाद रोड से रहते रात में सीवरेज की पाइप के सौंदे एक जूली नाम का डॉगी सीगा उन्हें जफ्फी पा के सौंदे थे आनंद लैण लई नैग लैण अजे बच्ची अपनी क्लास चो दूजे नंबर ते आई आ इहदा भरा अर्जुन आ जिहड़ा वो पहले नंबर ते आया साक्षी निक्की जी उम्र दे विच डैडी दी डैथ हो गई मम्मी मैंटली सिक हो गई ये बच्ची दाल सब्जी बनाउंदी सी अज तो चार तो तीन साल पहला हुण तां इह थोड़ी वड्डी हो गई उहनूं तां एड्डी किसी कविता जीती हुई सी इहदा वड्डा भरा जिहड़ा जिहड़ा इह तों दो साल वड्डा सी तीन साल वो दिहाड़ी करता थी एक इहदा छोटा भरा सीगा गोल्डन वो एडा सीगा गोल्डन एडिक जिद्दा वो भी हैगा अंदर प्रशादा शिकारे ने ये दोनों भैन भरा घरे अपनी मम्मी नूं संगली नाल मंजे नाल बन्ह के रख दे उहदी केयर कर दे अर्जुन आ गया साडा जी अर्जुन ते कविता दोनों सके भैन भरा ने ठीक है बच्चों की जिंदगी दे विच भी आपां जे झाकीए परमात्मा ने इस फुलवाड़ी दे विच लाए जिहड़े फुल आ ना आ जशन आ निक्का जिहा देखो सतनाम इत्थे आ सतनाम इह दोनों भरा ने एक तीजा भरा होर आ इहनां दा हजे इस तों इहदे तों भी छोटा जशन तों उहनूं नहीं पता उहनां दी जिंदगी च किड्डा वड्डा मोड़ आ गया सतनाम बहुत सेंसिटिव है समझदा सारी गल बहुत सीरियस रहिंदा बड़ा उम्र तो पहले ही सियाणा होया पिया समझाईदा
कोशिश करी दी आ जिंदगी कुछ सेहत दे सकी बच्चों पापा की डेथ हो गई मम्मी छड़ के उन्होंने अगे अपना जीवन होर कि बसा लिया दादी दादा दादी बेचारी अखां तो अन्नी दादा भी घट दी ना दादी की दिमाग की भी दवाई चलती है एक ताया इन्हों का उसकी रीढ़ की हड्डी टुट गई मंजे ते पिया उहदे भी बच्चे घरे छड़ के उहदी वाइफ भी चले गई हुण दादा दादी मंजे ते पए अपने पुत नूं पट्टियां करदे आ उहनां दे एडे एडे जख्म आ ढोई च पिछे ਤੇ ਪੰਜ ਪੋਤਿਆਂ ਨੂੰ ਰੋਟੀ ਦੇ ਰਹੀ ਦਾ ਹੁਣ ਇਹ ਦੋਨੋਂ ਬੱਚੇ ਸਾਡੇ ਕੋਲ ਇੱਥੇ ਪੜ੍ਹਦੇ ਆ ਛੋਟਾ ਜਿਹੜਾ ਉਹਨੂੰ ਵੀ ਅਸੀਂ ਅਗਲੇ ਸਾਲ ਇੱਥੇ ਰੱਖ ਲੈਣਾ ਵਾ ਐਸਾ ਛੋਟਾ ਬਾਲਾ ਸੀ ਇਸ ਕਰਕੇ ਨਾ ਹੀ ਰੱਖਿਆ ਦਾਦੀ ਕੋਲ ਆ ਇਹਨਾਂ ਨੇ ਵੀ ਆਪਣੀ ਜ਼ਿੰਦਗੀ 'ਚ ਅੱਗੋਂ ਕਿਸੇ ਚੰਗੇ ਮੁਕਾਮ 'ਤੇ ਪਹੁੰਚਣਾ ਇਹਨਾਂ ਦੇ ਜੀਵਨ 'ਚ ਵੀ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਉਹ ਖੁਸ਼ੀਆਂ ਲਿਖੀਆਂ ਕਿ ਉਹਨਾਂ ਦੇ ਹੱਕਦਾਰ ਵੀ ਆ ਜਿਹੜੀਆਂ ਸਾਡੇ ਬੱਚੇ ਮਾਣਦੇ ਆ ਅਸੀਂ ਉਹਨਾਂ ਦੇ ਮੂੰਹ ਦੇ ਵਿੱਚੋਂ ਨਿਕਲਣ ਤੋਂ ਪਹਿਲਾਂ ਚੀਜ਼ ਹਾਜ਼ਰ ਕਰ ਦਿੰਦੇ ਹਾਂ ਵੀ ਮੇਰਾ ਪੁੱਤ ਹੁਣ ਇੰਨੀ ਕਲਾਸ 'ਚ ਹੋ ਗਿਆ ਇਹਨੂੰ ਲੈਪਟਾਪ ਚਾਹੀਦਾ ਮੇਰਾ ਪੁੱਤ ਹੁਣ ਇੰਨੀ ਕਲਾਸ 'ਚ ਹੋ ਗਿਆ ਇਹਨੂੰ ਫੋਨ ਚਾਹੀਦਾ ਮੇਰਾ ਪੁੱਤ ਹੁਣ ਇੱਦਾਂ ਹੋ ਗਿਆ ਇਹਨੂੰ ਮੋਟਰਸਾਈਕਲ ਬੁਲਟ ਚਾਹੀਦਾ ਇਹ ਵੀ ਤਾਂ ਪੁੱਤ ਹੀ ਆ ਇਹ ਵੀ ਤਾਂ ਸਾਡੀਆਂ ਧੀਆਂ ਹੀ ਆ ਇਹ ਸਾਡੀਆਂ ਧੀਆਂ ਸੀ ਇਹਨਾਂ ਦੇ ਆਪਣੇ ਬਾਪ ਮਾਂ ਪਿਓ ਸਾਰਾ ਰਿਸ਼ਤੇ ਅਸੀਂ ਨਿਭਾਉਣ ਦਾ ਯਤਨ ਕਰਦੇ ਹਾਂ ਪਰ ਤੁਹਾਡੀਆਂ ਦੁਆਵਾਂ ਤੁਹਾਡੀਆਂ ਅਰਦਾਸਾਂ ਤੁਹਾਡੀਆਂ ਅਸੀਸਾਂ ਰਾਜਕੁਮਾਰ ਆ ਜੀ ਰਾਜਕੁਮਾਰ ਆ ਜਾਓ ਰਵੀ ਉਰੇ ਪੁੱਤ ਇੱਥੇ ਬਹਿ ਜਾ ਬਹਿ ਜਾ ਲੱਤੇ ਮੈਨੂੰ ਇਹ ਰਾਜਕੁਮਾਰ ਤੇ ਆ ਰਵੀ ਇਹ ਦੋਨੇ ਭਰਾ ਨੇ ਰਾਜਕੁਮਾਰ ਦੇ ਸਿਰ ਤੇ ਜ਼ਖਮ ਕਿੱਡਾ ਵੱਡਾ ਸੀਗਾ ਕੀੜੇ ਪਏ ਹੋਏ ਸੀ ਹਰਿਆਣੇ ਤੋਂ ਲੈ ਕੇ ਆਏ ਸਾਹਿਬ ਰਵੀ ਦੀ ਅੱਖ ਦੀ ਦੇਖੋ ਇੱਕ ਅੱਖ ਹੀ ਭੰਨ ਤੀ ਕਿਸੇ ਨੇ ਏਡੀ ਜ਼ੋਰ ਦੀ ਮਾਰਿਆ ਇਹਦੇ ਮੁੱਕਾ ਡੇਲਾ ਹੀ ਫਟ ਗਿਆ ਰਾਜਕੁਮਾਰ ਦੇ ਕੀੜੇ ਪਏ ਹੋਏ ਸੀ ਸਿਰ 'ਚ ਹੁਣ ਵੀ ਸਾਲ ਤੋਂ ਉੱਪਰ ਹੋ ਗਿਆ ਸਾਡੇ ਕੋਲ ਐਨੂੰ ਪੱਟੀ ਹੁੰਦੀ ਆ ਜਦੋਂ ਕਈ ਵਾਰੀ ਖਿੱਚ ਜਾਂਦਾ ਗੁੱਸਾ ਕਰ ਜਾਂਦਾ ਨੋਹਾਂ ਨੇ ਪੱਟ ਦਿੰਦਾ ਪਤਾ ਨੀ ਕਿੰਨੀ ਤਕਲੀਫ਼ ਦੇਖੀ ਇਹਨਾਂ ਬੱਚਿਆਂ ਨੇ ਇੰਨਾ ਡਰਦੇ ਆ ਇਹਨਾਂ ਨੂੰ ਮਾੜਾ ਜਿਹਾ ਐਂ ਵੀ ਕਰ ਦਈਏ ਨਾ ਸਹਿਮ ਜਾਂਦੇ ਆ ਦੋਨੇ ਪਤਾ ਨੀ ਕਿੰਨਾ ਕੁੱਟਿਆ ਹੋਇਆ ਲੋਕਾਂ ਨੇ ਸੜਕਾਂ ਤੇ ਇਹਨਾਂ ਦੀ ਆਦਤ ਹਰ ਇੱਕ ਚੀਜ਼ ਨੂੰ ਟੱਚ ਕਰਨ ਦੀ ਇੰਜ ਹੱਥ ਪਾ ਲਿਆ ਕਿਸੇ ਨੂੰ ਪਰਸ ਫੜ ਲਿਆ ਕਿਸੇ ਦੀ ਐਨਕ ਨੂੰ ਹੱਥ ਲਾ ਲਿਆ ਕਿਸੇ ਦੀ ਘੜੀ ਫੜ ਲਈ ਕਿਉਂਕਿ ਪਹਿਲਾਂ ਇਸ ਤੋਂ ਕਦੇ ਹੱਥ ਨੀ ਲਾਉਣ ਦਿੱਤਾ ਸੀ ਕਿਸੇ ਨੇ ਪਰ ਹੁਣ ਸਾਡੇ ਬੱਚੇ ਠੀਕ ਆ ਨਾ ਠੀਕ ਆ ਹੁਣ ਠੀਕ ਆ ਦੇ ਦੂਆ ਲੈਣਾ ਐਪਲ ਵਾਲਾ ਫੋਨ ਵੀ ਲੈਣਾ ਉਹ ਵੀ ਲੈ ਲਈ ਰਵੀ ਦੇ ਹਰਨੀਆਂ ਦਾ ਆਪਰੇਸ਼ਨ ਕਰਾਇਆ ਇੰਨੀ ਜ਼ਿਆਦਾ ਵੱਡੀ ਇੱਥੋਂ ਇੱਕ ਨਾੜ ਫੁੱਲ ਜਾਂਦੀ ਸੀ ਦਰਦ ਹੁੰਦਾ ਸੀ ਹੁਣ ਆਪਰੇਸ਼ਨ ਹੋ ਗਿਆ ਠੀਕ ਆ ਰਵੀ ਫੋਨ ਲੈਣਾ ਲੈ ਲਈ ਉਹਨੇ ਕਈ ਉਹਨੇ ਘਰੇ ਜਾਣਾ ਕਈ ਵਾਰੀ ਮੈਨੂੰ ਕਹਿੰਦੇ ਘਰੇ ਜਾਣਾ ਮੰਮੀ ਕੋਲ ਜਾਣਾ ਮੰਮੀ ਨੇ ਤਾਂ ਕਿਤੇ ਪਿੱਛੇ ਭੌਂ ਕੇ ਦੇਖਿਆ ਹੀ ਨੀ ਬਾਪ ਦੇ ਜਿਉਂਦੇ ਜੀ ਇਹਨਾਂ ਦੇ ਛੱਡ ਕੇ ਚਲੇ ਗਏ ਸੀ ਨਿੱਕੇ ਨਿੱਕੇ ਸੀ ਇਹ ਦੱਸਦੇ ਆ ਵੀ ਇਹ ਨਿੱਕਾ ਜਿਹਾ ਗੋਦੀ 'ਚ ਹੁੰਦਾ ਸੀ ਪਿਓ ਨੇ ਵੀ ਅਸੀਂ ਸੜਕਾਂ ਤੇ ਜੀਵਨ ਕੱਢਿਆ ਇੱਕ ਦਿਨ ਚੜ੍ਹਾਈ ਕਰ ਗਿਆ ਪਿਓ ਦੇ ਮਰਨ ਤੋਂ ਬਾਅਦ ਵੀ ਨਹੀਂ ਉਹ ਆਈ ਭੈਣ ਸਾਡੀ ਇਹ ਕਈ ਇਹਨਾਂ ਦੇ ਮਨ 'ਚ ਹੈਗਾ ਵੀ ਸਾਡੀ ਮਾਂ ਵਾ ਮੰਮੀ ਕੋਲ ਜਾਣਾ ਮੰਮੀ ਕੋਲ ਜਾਣਾ ਕਿੱਥੇ ਭੇਜੀਏ ਫਿਰ ਕੋਈ ਨਾ ਪੁੱਤ ਭੇਜਾਂਗੇ ਕੋਈ ਨਾ ਕੱਲ੍ਹ ਨੂੰ ਚਲੇ ਜਾਏ ਹੈਨਾ ਇਹ ਹਰ ਰੋਜ਼ ਇਸ ਛੋਟੀ ਜਿਹੀ ਖੁਸ਼ੀ ਲਈ ਸਾਨੂੰ ਝੂਠ ਬੋਲਣੇ ਪੈਂਦੇ ਆ ਕੋਈ ਨਾ ਪੁੱਤ ਭੇਜ ਦਾਂਗੇ ਕੱਲ੍ਹ ਨੂੰ ਚਲੇ ਜਾਏ ਤੇ ਇੰਨਾ ਕੁ ਹਰ ਰੋਜ਼ ਘੱਟੋ ਘੱਟ 40-45 ਮੈਂਬਰ ਸਾਡੇ ਇੱਦਾਂ ਦੇ ਨੇ ਜਿਹਨਾਂ ਨੂੰ ਇਹ ਗੱਲ ਕਹਿਣੀ ਪੈਂਦੀ ਹੈ ਕੋਈ ਨਾ ਬਾਪੂ ਕੱਲ੍ਹ ਨੂੰ ਚਲੇ ਜਾਈ ਕੋਈ ਨਾ ਬਾਪੂ ਭੇਜ ਦਾਂਗੇ ਕੋਈ ਨਾ ਬਾਪੂ ਮੈਂ ਛੱਡ ਕੇ ਆਊਂਗਾ ਕੋਈ ਨਾ ਬੱਤੇ ਚੱਲਾਂਗੇ ਬਹੁਤ ਆਪਾਂ ਪਰ ਕੌਣ ਆ ਗਏ ਜਿਹੜੇ ਹੱਥ ਫੜਨ ਵਾਲੇ ਨੇ ਉਹ ਕਿੱਥੇ ਚਲੇ ਗਏ ਨੇ ਜਿਹੜੇ ਆਪਣੇ ਸੀ ਕਦੋਂ ਆਉਣਗੇ ਜਦੋਂ ਕਿਸੇ ਅਹੁਦਿਆਂ ਤੇ ਪਹੁੰਚ ਗਏ ਉਦੋਂ ਚਾਚੇ ਤਾਏ ਉਦੋਂ ਭੂਆ ਮਾਸੀਆਂ ਸਭ ਐ ਜ਼ਮੀਨ ਦੇ ਵਿੱਚੋਂ ਜਿਵੇਂ ਖੁੰਬਾਂ
ਉੱਗਦੀਆਂ ਇਦਾਂ ਖੜਦੇ ਨੇ ਪਰ ਅੱਜ ਅੱਜ ਅਸੀਂ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਹਾਂ ਵੀ ਅਸੀਂ ਇਹਨਾਂ ਦੇ ਆਪਣੇ ਬਣ ਸਕੇ ਬਾਪੂ ਗੋਪਾਲ ਸਰਪੰਚ ਸਾਹਿਬ ਨੂੰ ਤੁਸੀਂ ਜਾਣਦੇ ਹੋ ਸਾਡੇ ਸਰਪੰਚ ਸਾਹਿਬ ਨੇ 40-42 ਸਾਲ ਗੁਲਾਮੀ ਕੱਟੀ ਖੁਦ ਆਪਣੇ ਬਾਪ ਨੇ ਆਪਣੀ ਵਸੀਅਤ ਤੇ ਲਿਖਤਾ ਸੀ ਵੀ ਮੇਰੇ ਮਰਨ ਤੋਂ ਬਾਅਦ ਮੇਰੇ ਪੁੱਤ ਨੂੰ ਜਲੰਧਰ ਯਤੀਮਖਾਨੇ ਜਮ੍ਹਾਂ ਕਰਾਇਆ ਹੈ ਨਾਲ 5000 ਰੁਪਏ ਜਮ੍ਹਾਂ ਕਰਾ ਦਿਓ 1972 ਚ ਕਿਉਂ ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਮੇਰੇ ਦੂਜੇ ਧੀਆਂ ਪੁੱਤਾਂ ਨੇ ਇਹਨੂੰ ਸਾਂਭਣਾ ਨਹੀਂ ਇਹਨੂੰ ਪਿਆਰ ਨਹੀਂ ਕਰਨਾ ਵੱਡੇ ਭਰਾ ਨੇ ਉਸ ਟਾਈਮ ਇਹਨਾਂ ਨੂੰ ਉੱਥੇ ਜਮ੍ਹਾਂ ਕਰਾਤਾ ਯਤੀਮਖਾਨੇ ਚ 72 ਚ ਯਤੀਮਖਾਨੇ ਚ ਸਾਲ ਡੇਢ ਸਾਲ ਰਹੇ ਉਦੋਂ ਬਾਅਦ ਅੰਮ੍ਰਿਤਸਰ ਚਲੇ ਗਏ ਅੰਮ੍ਰਿਤਸਰ ਤੋਂ ਉਹ ਜਲਾਦ ਬੰਦਾ ਉਹ ਬੇਗਿਰਕ ਬੇਹਿਆ ਬੰਦਾ ਮੁਖਤਿਆਰ ਸਿੰਘ ਉਹ ਆ ਕੇ ਉੱਥੋਂ ਇਹਨੂੰ ਲੈ ਕੇ ਗਿਆ ਬਾਪੂ ਜੀ ਨੂੰ ਉਹਨੇ ਜਾ ਕੇ ਪਿੰਡ ਪਹਿਲਾਂ ਗੁਹਾ ਚਕਾਇਆ ਫਿਰ ਉਹਨੇ ਚੱਕੀ ਲਾ ਲਈ ਉਹਨੇ ਸੋਚਿਆ ਬੰਦਾ ਫ੍ਰੀ ਦਾ ਮਿਲ ਗਿਆ ਚੱਕੀ ਤੇ ਕੰਮ ਕਰੀ ਜਾਊਗਾ ਸਾਰੀ ਉਮਰ ਇਹਨੇ ਗੁਹਾ ਚੱਕਿਆ ਉਹਦਾ ਮੱਝਾਂ ਨੂੰ ਪੱਠੇ ਪਾਏ ਚੱਕੀ ਤੇ ਆਟਾ ਪੀਆ ਆਟੇ ਨੂੰ ਪੀਹ ਕੇ ਗੱਟੂਆਂ ਤੇ ਪਾ ਕੇ ਬੰਦ ਕਰਕੇ ਰੱਖੀ ਜਾਣਾ ਐਂਟਰੀਆਂ ਪਾਈ ਜਾਣੀਆਂ ਪੜ੍ਹਿਆ ਲਿਖਿਆ ਸੀ ਬਾਪੂ ਰਾਤ ਨੂੰ ਪੈਣਾ ਕਿੱਥੇ ਤੂੜੀ ਤੇ ਡੰਗਰਾਂ ਦੇ ਵਿੱਚ 1972 ਤੋਂ ਲੈ ਕੇ 2018 ਤੁਸੀਂ ਅੰਦਾਜ਼ਾ ਲਾ ਕੇ ਦੇਖੋ ਕਿੰਨੇ ਸਾਲ ਬਣ ਗਏ ਬਾਪੂ ਨੇ ਉੱਥੇ ਗੁਲਾਮੀ ਕੱਟੀ ਹੱਥ ਪੈਰ ਟੁੱਟ ਗਏ ਦੇਖੋ ਪੈਰਾਂ ਦੀਆਂ ਉਂਗਲਾਂ ਆ ਪੈਰਾਂ ਦੇ ਅੰਗੂਠੇ ਦੇਖੋ ਕਿੱਥੇ ਚਲੇ ਗਏ ਟੁੱਟ ਗਏ ਹੱਥਾਂ ਦੇ ਅੱਟਣ ਹਜੇ ਤੱਕ ਲੋਟ ਨਹੀਂ ਆ ਰਹੇ ਇੰਨੇ ਸਾਲ ਹੋ ਗਏ 18 ਤੋਂ ਲੈ ਕੇ 23 ਤੱਕ 5 ਸਾਲ ਹੋ ਗਏ ਯਾਦ ਹੋਇਆ ਦੇਖੀ ਆਪਣੀ ਜ਼ਿੰਦਗੀ ਦੇ ਵਿੱਚ ਆਪਾਂ ਬਹੁਤ ਸਾਰੀਆਂ ਦੁਸ਼ਵਾਰੀਆਂ ਦਾ ਸਾਹਮਣਾ ਕਰਦੇ ਹਾਂ ਆਪਾਂ ਆਪਣੀ ਜ਼ਿੰਦਗੀ 'ਚ ਬਹੁਤ ਵਾਰੀ ਦੁੱਖਾਂ ਸੁੱਖਾਂ ਦੇ ਵਿੱਚ ਬਹੁਤ ਵਾਰੀ ਆਪਾਂ ਆਪਣੇ ਆਪ ਨੂੰ ਇੱਦਾਂ ਮਹਿਸੂਸ ਕਰਦੇ ਹਾਂ ਵੀ ਸਭ ਤੋਂ ਦੁਖੀ ਤਾਂ ਕੋਈ ਹੈ ਹੀ ਨਹੀਂ ਵੀ ਰੱਬ ਸਾਡੇ ਨਾਲ ਹੀ ਪਤਾ ਨਹੀਂ ਕਿਉਂ ਐਂ ਕਰ ਰਿਹਾ ਪਰ ਭਰਾਵੋ ਤੇ ਭੈਣੋ ਝਾਤ ਤਾਂ ਮਾਰੋ ਤੁਹਾਡਾ ਦੁੱਖ ਤਾਂ ਬੜਾ ਛੋਟਾ ਜਿਹਾ ਤੁਸੀਂ ਤਾਂ ਇੱਕ ਛੱਤ ਹੇਠ ਬੈਠ ਕੇ ਰੋਟੀ ਖਾ ਰਹੇ ਹੋ ਤੁਹਾਨੂੰ ਕਹਿਣ ਨੂੰ ਆਪਣੇ ਵੀ ਹੈਗੇ ਆ ਤੁਹਾਨੂੰ ਕੋਈ ਨਾ ਕੋਈ ਇਸ ਤਰ੍ਹਾਂ ਦਾ ਹੈ ਜ਼ਿੰਦਗੀ 'ਚ ਜਿਹੜਾ ਤੁਹਾਡੀ ਬਾਂਹ ਫੜਨ ਵਾਲਾ ਤੁਹਾਡੇ ਨਾਲ ਖੜਨ ਵਾਲਾ ਤੁਹਾਡੇ ਦੁੱਖ ਸੁੱਖ 'ਚ ਸਾਥ ਦੇਣ ਵਾਲਾ ਮਿਲਦਾ ਵਾ ਪਰ ਇੱਥੇ ਸੁਪਨਿਆਂ ਦੇ ਘਰ ਵਿੱਚ 2500 ਤੋਂ ਵੱਧ ਮੈਂਬਰ ਜਿਹੜੇ ਘਰਾਂ 'ਚ ਚਲੇ ਗਏ ਆ ਉਹਨਾਂ ਨੇ ਕਿੰਨੇ ਕਿੰਨੇ ਸਾਲ ਦੁੱਖ ਭੋਗਿਆ ਨਰਕ ਕੱਟਿਆ ਕੀੜੇ ਤੱਕ ਪੈ ਗਏ ਅੱਜ ਜਿਹੜਾ 500 ਮੈਂਬਰ ਬੈਠਾ ਜਿਹਦੇ ਵਿੱਚੋਂ ਸਾਨੂੰ ਕਰੀਬ 400 ਤੋਂ ਵੱਧ ਬੰਦਿਆਂ ਦਾ ਘਰ ਬਾਰ ਵੀ ਪਤਾ ਵਾ ਪਰ ਆਪਣਾ ਪੁੱਛਣ ਵੀ ਨਹੀਂ ਆਉਂਦਾ ਕੋਈ ਦੇਖਣ ਵੀ ਨਹੀਂ ਆਉਂਦਾ ਕੋਈ ਜਦੋਂ ਮੌਤ ਹੋ ਜਾਂਦੀ ਹੈ ਫੋਨ ਕਰਕੇ ਦੱਸੀਦਾ ਵੀ ਬਾਪੂ ਚੜ੍ਹਾਈ ਕਰ ਗਿਆ ਜਾਂ ਬੇਬੇ ਚੜ੍ਹਾਈ ਕਰ ਗਈ ਸੰਸਕਾਰ ਤੇ ਵੀ ਨਹੀਂ ਆਉਂਦੇ ਲੋਕ ਸਾਡਾ ਕੁਛ ਨਹੀਂ ਲੱਗਦਾ ਜੀ ਫੂਕ ਦੋ ਮਰੇ ਹੋਏ ਨੂੰ ਵੀ ਲੋਕ ਆ ਕੇ ਇੱਥੇ ਮਿਹਣੇ ਦੇਣ ਲੱਗ ਗਏ ਸੁਣਾਉਣ ਇਹ ਤਾਂ ਜੀ ਐਂ ਕਰਦੇ ਸੀ ਇਹ ਤਾਂ ਜੀ ਆਹ ਕਰਦਾ ਸੀ ਜਿਹੜੀ ਮਾਂ ਨੇ ਜਿਹੜੇ ਬਾਪ ਨੇ ਪਾਲਿਆ ਪੜ੍ਹਾਇਆ ਲਿਖਾਇਆ ਤੁਰਨਾ ਸਿਖਾਇਆ ਮਾਂ ਨੇ ਢਿੱਡ 'ਚ ਰੱਖਿਆ ਉਸੇ ਮਾਂ ਦੇ ਨਾਲ ਪੁੱਤ ਇਹ ਕਹਿ ਕੇ ਮੁਨਕਰ ਹੋ ਜਾਂਦਾ ਵੀ ਇਹ ਤਾਂ ਜੀ ਐਂ ਬੋਲਦੀ ਆ ਇਹ ਤਾਂ ਗਾਲਾਂ ਕੱਢਦੀ ਆ ਇਹ ਤਾਂ ਹਿੱਸਾ ਭਾਲਦਾ ਇਹ ਤਾਂ ਹਿੱਸਾ ਭਾਲਦੀ ਆ ਕਮਾਲ ਹੋ ਗਈ ਆ ਤੁਹਾਡੀਆਂ ਜ਼ਿੰਮੇਵਾਰੀਆਂ ਕੀ ਬਣਦੀਆਂ ਤੁਹਾਡਾ ਫਰਜ਼ ਕੀ ਬਣਦਾ ਤੁਸੀਂ ਕਰਦੇ ਕੀ ਕਹਿ ਰਹੇ ਹੋ ਅਸੀਂ ਕਲਯੁਗੀ ਬੰਦੇ ਜਿਨ੍ਹਾਂ ਨੇ ਜ਼ਿੰਦਗੀ 'ਚ ਕੋਈ ਚੰਗਾ ਕੀਤਾ ਹੀ ਨਹੀਂ ਸੀ 40 ਸਾਲ ਦੀ ਉਮਰ ਤੱਕ ਉਹ ਹਰ ਇੱਕ ਗਲਤੀ ਉਹ ਹਰ ਇੱਕ
गलत काम किया हिस्सा बने जेलों तक जाए कोई चंगा कार्ज किया ही नहीं सी कोई ऐसी जी चीज कोई नशा कोई गलत जिहड़ा कोई नहीं किया हर एक चीज के लिप्त रहने वाले बंदे पता नहीं परमात्मा ने किदा सानू वो नरक के ढेर चो चक के स्वर्ग वर्गे घर छड़ता लिया किदा साढ़े साथी साढ़े नाल जुड़ते गए साथ देंदे गए अगे अगे असीं वधदे तुरे गए कोई साथी साढ़े सानू सदा लई छड्ड के भी चले गए पर उन्होंने अपना बनदा योगदान इस संस्था नूं जिक्र लैके आउण च पूरा ते बखूबी पाया अज हुण जिहड़े लफ्जां नाल असीं तुहाडे नाल सांझ पाई आ कि साढ़े बच्चे साढ़ी आने वाली पीढ़ी साड़ी आ देखो सुखमणी निक्की जी किवें उहदे सिर दे बालां नाल खेडी जांदी आ साक्षी दे उहदे नाल गल्लां करदी आ बच्चियां दा जिहड़ा बणदा हक आ वी इह पढ़ के इह लिख के चंगे मुकाम ते पहुंचण उहदे विच आपां रल के साथ दे इह सुपनिआं दा घर आ जिहदे विच लोहे दे शैड उहना दफ्तर बणाया इहदे विच वी लोहे दे शैड पा के थल्ले डाउन सीलिंग कीती आ सेक बहुत आउंदा सी इदां ही अंदर शैड जिहड़े जिथे बापू बजुर्ग साडीआं मावां रहिंदे ने सारे उहदे उपर असीं कान्हिआं दी पराली दी इक अलग तों छत बणाई आ तां जो उह गर्म ना हो जाए हुण 500 दे करीब मैंबर रहि रहे आ 350 तों घट बंदे रहिण दी स्पेस आ साडे कोल 150 तों वध बंदा असीं एक्सट्रा च रहि रहे आ सुपने दे घर दी नवीं बिल्डिंग बनी जा रही आ असीं तस्वीर भी अटैच कीती आ ਉਹਦੇ ਕਾਰਜਾਂ ਦੇ ਵਿੱਚ ਤੁਹਾਡਾ ਬਹੁਤ ਸਾਥ ਆ ਜਿਹੜਾ ਹੁਣ ਤੱਕ ਚੱਲੀ ਜਾ ਰਿਹਾ ਕੋਈ ਭੈਣ ਭਰਾ ਸੀਮਿੰਟ ਕੋਈ ਦੇ ਕੇ ਜਾਂਦਾ ਕੋਈ ਰੇਤਾ ਕੋਈ ਬਜਰੀ ਕੋਈ ਸਰੀਆ ਕੋਈ ਇੱਟਾਂ ਹੁਣ ਵੀ ਸਾਨੂੰ ਲੋੜ ਆ ਸੀਮਿੰਟ ਦੀ ਲੋੜ ਆ ਸਰੀਏ ਦੀ ਇੱਟਾਂ ਦੀ ਲੋੜ ਆ ਫਿਰ ਸਾਡੇ ਪਰਿਵਾਰ ਵਾਸਤੇ ਬਾਪੂ ਬਜ਼ੁਰਗਾਂ ਵਾਸਤੇ ਪ੍ਰਸ਼ਾਦਾ ਪਾਣੀ ਲੀੜੇ ਕੱਪੜੇ ਰਾਸ਼ਨ ਦਵਾਈਆਂ ਹਸਪਤਾਲਾਂ ਦੇ ਬਿੱਲ ਬਿਲਡਿੰਗ ਦਾ ਮਟੀਰੀਅਲ ਉਹ ਸਭ ਤੁਹਾਡੀਆਂ ਦੁਆਵਾਂ ਅਰਦਾਸਾਂ ਅਸੀਸਾਂ ਸਦਕਾ ਹੀ ਹੋ ਰਿਹਾ ਅੱਗੋਂ ਵੀ ਜਾਰੀ ਰੱਖਿਓ ਅਸੀਂ ਇਹ ਉਮੀਦ ਕਰਦੇ ਵਾਹਿਗੁਰੂ ਆਪੇ ਕਿਰਪਾ ਕਰਕੇ ਕਰਾਉਣਗੇ ਸਾਡੇ ਬੱਚੇ ਬੱਚੀਆਂ ਇੱਥੇ ਸਕੂਲ 'ਚ ਪੜ੍ਹਦੇ ਸਾਡੇ ਪਿੰਡ ਦੀ ਸਰਕਾਰੀ ਸਕੂਲ 'ਚ ਲਾਇਆ ਹੋਇਆ ਇਹਨਾਂ ਬਹੁਤ ਹੁਸ਼ਿਆਰ ਨੇ ਪਰ ਹੁਣ ਜਿਵੇਂ ਸਾਡੀਆਂ ਬੱਚੀਆਂ ਵੱਡੀਆਂ ਹੋ ਰਹੀਆਂ ਜਿਵੇਂ ਸਾਕਸ਼ੀ ਆ 6ਵੀਂ ਕਲਾਸ 'ਚ ਹੋ ਗਈ ਤਾਨਿਆ 6ਵੀਂ 'ਚ ਹੋ ਗਈ ਆ ਕਵਿਤਾ ਸਾਡੀ 4ਵੀਂ ਕਲਾਸ 'ਚ ਹੋ ਗਈ ਸਾਡੀ ਪ੍ਰੀਤੀ ਆ ਇਹ ਵੀ ਹੁਣ 3ਵੀਂ 4ਵੀਂ ਕਲਾਸ 'ਚ ਭਰਤੀ ਹੋਣੀ ਹੈ ਆ ਛੁੱਟੀਆਂ ਤੋਂ ਬਾਅਦ ਇਹਦੀ ਐਡਮਿਸ਼ਨ ਹੋਣੀ ਅਸੀਂ ਬੱਚੀਆਂ ਵਾਸਤੇ ਚਾਹੁੰਦੇ ਹਾਂ ਸਾਡੀਆਂ ਆਰਤੀ ਹੋਣੀ ਸਾਰੀਆਂ ਸਿਮਰਨ ਆ ਪਾਰੋ ਆ ਸਾਹਿਬ ਜੋਤ ਆ ਵੀ ਇਹਨਾਂ ਨੂੰ ਕੋਈ ਏਦਾਂ ਦਾ ਪਲੇਟਫਾਰਮ ਮਿਲ ਜਾਵੇ ਕੋਈ ਏਦਾਂ ਦਾ ਸਕੂਲ ਮਿਲ ਜਾਵੇ ਜਿੱਥੇ ਬੱਚੀਆਂ ਰਹਿ ਕੇ ਆਪਣਾ ਚੰਗਾ ਜੀਵਨ ਚੰਗੇ ਭਵਿੱਖ ਵੱਲ ਨੂੰ ਵੱਧ ਸਕਣ ਜਿੱਥੇ ਇਹਨਾਂ ਦਾ ਹੋਸਟਲ ਹੋਵੇ ਇਹ ਮੰਨ ਲਓ ਛੁੱਟੀਆਂ 'ਚ ਸਾਡੇ ਕੋਲ ਇੱਥੇ ਆਉਣ ਬਾਕੀ ਟਾਈਮ ਉੱਥੇ ਰਹਿ ਕੇ ਪੜ੍ਹਨ ਅਸੀਂ ਬਹੁਤ ਕੋਸ਼ਿਸ਼ ਕੀਤੀ ਆ ਜਾਂ ਤਾਂ ਉਹ ਨੇ ਜਿਹੜੇ 3-3 ਲੱਖ ਰੁਪਇਆ 4-4 ਲੱਖ ਰੁਪਇਆ ਸਾਲ ਦੀ ਫੀਸ ਵਾਲੇ ਆ ਤੇ ਜਾਂ ਉਹ ਨੇ ਜਿੱਥੇ ਇਹਨਾਂ ਬੱਚਿਆਂ ਨੂੰ ਐਡਮਿਸ਼ਨ ਹੀ ਨਹੀਂ ਮਿਲਦੇ ਸਾਡੀ ਹੱਥ ਜੋੜ ਕੇ ਬੇਨਤੀ ਆ ਸਾਡੇ ਇਹਨਾਂ ਬੱਚਿਆਂ ਤੇ ਬੱਚੀਆਂ ਲਈ ਅਰਦਾਸ ਵੀ ਕਰਿਓ ਤੇ ਕੋਸ਼ਿਸ਼ ਵੀ ਕਰਿਓ ਵੀ ਇਹ ਜਵਾਨ ਹੋ ਰਹੀਆਂ ਸਾਡੀਆਂ ਧੀਆਂ ਇੱਕ ਚੰਗੇ ਮੁਕਾਮ ਤੇ ਪਹੁੰਚ ਸਕਣ ਇੱਕ ਚੰਗੇ ਸਕੂਲ 'ਚ ਪੜ੍ਹ ਸਕਣ ਕਿਉਂਕਿ ਇੱਥੇ ਹੁਣ ਸਾਡੇ ਕੋਲ ਹਰ ਤਰ੍ਹਾਂ ਦਾ ਮੈਂਬਰ ਰਹਿ ਰਿਹਾ ਦਿਮਾਗੀ ਅਪਸੈਟ
किसी की किदां दी सोच कोई किदां दी दिमाग च भावना लई बैठा असीं चाहुंदे साडे बच्चे आ जिहड़ियां बच्चियां खास करके ਉਹ ਸੇਫ ਰਹਿ ਕੇ ਚੰਗੀ ਪੜ੍ਹਾਈ ਕਰ ਸਕੇ ਉਹ ਚੰਗੇ ਮਾਹੌਲ ਚ ਰਹਿ ਕੇ ਚੰਗੀ ਪੜ੍ਹਾਈ ਕਰ ਸਕੇ ਬਸ ਸਾਡੀਆਂ ਇੰਨੀਆਂ ਕੁ ਬੇਨਤੀਆਂ ਜੀ ਅਰਦਾਸ ਕਰਿਓ ਕਿ ਅਸੀਂ ਸਾਰੇ ਚੜ੍ਹਦੀ ਕਲਾ ਚ ਰਹੀਏ ਤੰਦਰੁਸਤ ਰਹੀਏ ਇੱਕ ਦੂਜੇ ਦੇ ਆਪਣੇ ਬਣ ਕੇ ਇੱਕ ਦੂਜੇ ਦੇ ਦੁੱਖ ਦੇ ਸਭ ਦੇ ਚ ਅਸੀਂ ਇੱਕ ਦੂਜੇ ਦਾ ਸਾਥ ਦੇ ਸਕੀਏ ਬਹੁਤ ਬਹੁਤ ਧੰਨਵਾਦ ਸਾਡੀ ਸੁਖਮਨੀ ਤੋਂ ਸ਼ੁਰੂ ਹੋਈ ਸੀ ਅੱਜ ਦੀ ਵੀਡੀਓ ਇੱਧਰ ਨੂੰ ਘੁਮਾ ਦੇ ਪੁੱਤ ਹਾਂ ਆ ਜਾ ਉਰੇ ਆ ਜਾ ਮੇਰੀ ਸੁੱਖਾਂ ਦੀ ਮਣੀ ਆ ਜਾ ਮੇਰੀ ਸੁੱਖਾਂ ਦੀ ਮਣੀ ਆਓ ਆਓ ਹਾਂ ਸੁਪਨਿਆਂ ਦੇ ਘਰ ਦੇ ਵਿੱਚ ਸਾਰੇ ਕੰਮ ਸਾਂਭਦੇ ਕਰਨੇ ਆ ਸਾਰੇ ਕੰਮ ਸਾਂਭਣੇ ਕਿਤੋਂ ਵੱਡੀ ਹੋ ਕੇ ਦਾੜੀ ਨਾ ਪੱਟ ਮੇਰੀ ਆਹੋ ਇਹ ਕੰਮ ਨੀ ਕਰਨਾ ਤੂੰ ਸਫਰ ਨੇ ਸਾਡੀ ਦੰਦ ਆ ਗਿਆ ਜੀ ਇੱਕ ਨਿੱਕਾ ਜਿਹਾ ਦੰਦ ਆ ਗਿਆ ਦੰਦ ਆ ਗਿਆ ਦੰਦ ਆ ਗਿਆ ਦੰਦ ਆ ਗਿਆ ਕਿੱਥੇ ਆ ਦੰਦ ਦੰਦ ਸਾਰੇ ਦੰਦ ਆ ਗਿਆ ਆ ਗਿਆ ਦੰਦ ਕਾਕਾ ਕਿੱਥੇ ਕਾਕਾ ਕਿੱਥੇ ਆ ਕੌਣ ਬਾਪੂ ਕਿੱਥੇ ਬਾਪੂ ਓਏ ਤੂੰ ਬਾਪੂ ਦੇ ਨੱਕ ਤੇ ਦੰਦੀ ਵੱਢਣੀ ਆ ਨੱਕ ਤੇ ਦੰਦੀ ਇਹ ਬਾਪੂ ਜੀ ਬਾਪੂ ਜੀ ਕਿਵੇਂ ਹੋ ਨਹੀਂ ਨਹੀਂ ਮਾਰਨਾ ਨਹੀਂ ਮਾਰਨਾ ਨਹੀਂ ਬਾਪੂ ਜੀ ਨੇ ਸੋਹਣੇ ਬਾਪੂ ਜੀ ਨੇ ਹਨਾ ਚਲੋ ਬਸ ਸਾਡੀਆਂ ਇੰਨੀਆਂ ਕੱਜ ਦੀਆਂ ਕੁਛ ਜਜ਼ਬਾਤੀ ਸਾਂਝਾ ਸੀ ਤੁਹਾਡੇ ਨਾਲ ਕੁਛ ਰਿਕੁਆਇਰਮੈਂਟਸ ਜ਼ਰੂਰਤਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਉਹਨਾਂ ਤੇ ਵੀ ਖਿਆਲ ਕਰਿਓ ਤੇ ਤੁਹਾਡੇ ਇਹਨਾਂ ਬੱਚਿਆਂ ਲਈ ਚੰਗੇ ਦੀ ਕਾਮਨਾ ਕਰਿਓ ਅਰਦਾਸ ਕਰਿਓ ਸਾਨੂੰ ਪਰਮਾਤਮਾ ਸਮਰਥ ਬਖਸ਼ਣ ਅਸੀਂ ਹਾਂ ਪੁੱਤ ਚੁੰਡੀ ਵੱਢਦੀ ਹੈ ਤੇ ਐਂ ਵੱਢਦੀ ਚੁੰਡੀ ਐਂ ਐਂ ਵੱਢਦੇ ਨੇ ਐਂ ਵੱਢਦੀ ਐਂ ਵੱਢਦੀ ਉਸੇ ਕਮਰੇ ਚ ਜਨਮ ਹੋਇਆ ਸੀ ਉਸੇ ਮੰਜੇ ਤੇ ਆਪਣੀ ਮੰਮੀ ਦੇ ਨਾਲ ਉਸੇ ਕਮਰੇ ਚ ਉਸੇ ਮੰਜੇ ਤੇ ਪਈ ਰਹੀ ਡੇਢ ਸਾਲ ਬਾਅਦ ਉਹਨੂੰ ਇੱਥੇ ਲੈ ਕੇ ਆਏ ਕੱਢ ਕੇ ਬੱਚੀ ਦੀਆਂ ਅੱਖਾਂ ਨਾ ਖੁੱਲਣ ਇੱਕ ਦਿਨ ਪੂਰਾ ਇੱਕੋ ਹੀ ਦੰਦ ਉਹਦੇ ਏਡਾ ਵੱਡਾ ਡੇਢ ਸਾਲ ਦੀ ਬੱਚੀ ਸਾਡੀ ਸੁਖਮਨੀ ਤੋਂ ਵੀ ਛੋਟੀ ਲੱਗੇ ਦੇਖਣ ਨੂੰ ਐ ਲੱਗੇ ਜਿਵੇਂ ਉਹ 6 ਮਹੀਨਿਆਂ ਦੀ ਅੱਜ ਉਹ ਗੁਰਕੀਰਤ ਕੌਰ ਵੀ ਸਕੂਲ ਇੱਥੇ ਸਾਡੇ ਹਸਪਿਟਲ ਚ ਐਡਮਿਟ ਆ ਇਲਾਜ ਚੱਲਦਾ ਤੇ ਇਹਦਾ ਭਰਾ ਸੌਰਵ ਵੀ ਇੱਥੇ ਇਹਦਾ ਠੀਕ ਆ ਹੁਣ ਇਹਦੀ ਭੈਣ ਹਰਸਿਮਰਨ ਹਰਸਿਮਰਨ ਇਹ ਦੋਨੋਂ ਭੈਣ ਭਰਾ ਸੌਰਵ ਹੋ ਰਿਹਾ ਇਹ ਹੁਣ
ਦੋਨੋਂ ਬੱਚੇ ਸਾਡੇ ਕੋਲ ਇੱਥੇ ਖੇਡਦੇ ਆ, ਸਕੂਲੇ ਪੜ੍ਹਦੇ ਵੀ ਆ ਬੱਚੀ ਹਰਸਿਮਰਨ, ਹੁਣ ਟੀਚਰ ਰੱਖੇ ਹੋਏ ਆ ਜਿਹੜੇ ਟਿਊਸ਼ਨ ਤੇ, ਉਹਨਾਂ ਕੋਲੇ ਪੜ੍ਹਦੀ ਵੀ ਆ। ਤੇ ਸੌਰਭ ਵੀ ਹੁਣ ਸਕੂਲੇ ਲਾ ਦੇਣਾ ਸੀ ਇਹਨੂੰ ਪੜ੍ਹਨ, ਤੇ ਗੁਰਕੀਰਤ ਵੀ ਅੱਗੇ ਨਾਲ ਠੀਕ ਆ। ਪਰ ਇਹਨਾਂ ਦੀ ਮੰਮੀ ਜਦੋਂ ਇੱਥੇ ਲੈ ਕੇ ਆਏ ਸੀਗੇ, ਉਹ ਆਖਰੀ ਸਾਹਾਂ ਤੇ ਸੀ ਬਸ, ਗੁਰਜੀਤ ਕੌਰ ਭੈਣ ਇੱਥੇ ਆ ਕੇ ਉਹਨਾਂ ਦੇ ਸਵਾਸ ਪੂਰੇ ਹੋ ਗਏ। ਪਰ ਉਹ ਜਾਂਦੀ ਜਾਂਦੀ ਭੈਣ ਸਾਨੂੰ ਆਪਣੇ ਇਹਨਾਂ ਬੱਚਿਆਂ ਦੀ ਜ਼ਿੰਮੇਵਾਰੀ ਦੇ ਅਰਦਾਸ ਕਰਿਓ, ਸੱਚੇ ਪਾਤਸ਼ਾਹ ਮਿਹਰ ਕਰਨ ਅਸੀਂ ਇਹਨਾਂ ਬੱਚਿਆਂ ਦੀ ਜ਼ਿੰਦਗੀ 'ਚ ਕੋਈ ਚੰਗਾ ਕਰ ਦਿਓ। ਅੱਜ ਸਾਰੇ ਬੱਚਿਆਂ ਨੇ ਇੱਕੋ ਜਿਹੇ ਕੱਪੜੇ ਪਾਏ ਨੇ ਸੂਟ, ਇਹ ਧੰਨਵਾਦ ਆ ਉਹ ਭੈਣ ਹੁਣਾਂ ਦਾ ਜਿਨ੍ਹਾਂ ਨੇ ਇਹ ਬੱਚੀਆਂ ਵਾਸਤੇ, ਸਾਰੀਆਂ ਵਾਸਤੇ ਇੱਕੋ ਜਿਹੇ ਸੂਟ ਬਣਾ ਕੇ ਭੇਜਿਆ, ਫਰਾਕ ਸੂਟ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਸੁਖਮਨੀ, ਤੂੰ ਬੋਲ ਲੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓਂਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਭੈ ਕਾਲ ਮੂਰਤਿ ਜੂਨੀ ਸਾਹਿਬ ਭੰਗ ਗੁਰ ਪ੍ਰਸ਼ਾਦ ਜਾ ਪਾਠ ਸਚ ਜਗਾਰ ਸਚ ਹੈਪੀ ਸਚ ਨਾਨਕ ਹੋ ਸੁਈ ਕੀ ਸਚ। ਹਾਂ ਸੁਖਮਨੀ ਨਿੱਕੀ ਜੀ ਸੀਗੀ ਜਦੋਂ ਕੁਛ ਘੰਟਿਆਂ ਦੀ, ਜਦੋਂ ਮੈਨੂੰ ਜਾ ਕੇ ਚੱਕਿਆ ਸੀ ਤਾਂ ਮੇਰੇ ਕੰਨ ਦੇ ਵਿੱਚ ਇਹ ਮੂਲ ਮੰਤਰ ਦਾ ਪਾਠ ਕੀਤਾ। ਉਸ ਤੋਂ ਬਾਅਦ ਜਦੋਂ ਵੀ ਇਹਨੂੰ ਮੈਂ ਚੱਕਦਾ ਹਰ ਰੋਜ਼ ਇਹਦੇ ਮੈਂ ਕੰਨ ਦੇ ਵਿੱਚ ਪਾਠ ਮੂਲ ਮੰਤਰ ਦਾ ਕਰ, ਜਦੋਂ ਮੇਰੇ ਕੰਨ 'ਚ ਮੂਲ ਮੰਤਰ ਕਰਨ ਲੱਗ ਜਾਂਦਾ ਇਸ ਤਰ੍ਹਾਂ ਦੇਖਣ ਲੱਗ ਜਾਂਦੀ ਆਲੇ ਦੁਆਲੇ ਵੀ ਜਿਵੇਂ ਇਹਨੂੰ ਕੁਛ ਅਲੱਗ ਤਰ੍ਹਾਂ ਦੀ ਫੀਲਿੰਗ ਆਉਂਦੀ ਹੈ। ਸ਼ਾਂਤ ਹੋ ਕੇ ਫਿਰ ਇਹ ਦੋ ਮਿੰਟ ਲਈ ਸੁਣਦੀ ਆ ਪਾਠ। ਇਹ ਮੂਲ ਮੰਤਰ ਦੇ ਜਨਮ ਤੋਂ ਹੀ ਕੰਨ ਦੇ ਵਿੱਚ ਅਸੀਂ ਕਰਦੇ ਹਾਂ। ਗੁਰਫਤਿਹ ਦੇ ਵੀ ਇੱਦਾਂ ਹੀ ਕਰਦੇ ਸੀਗੇ ਜਦੋਂ ਉਹਦਾ ਜਨਮ ਹੋਇਆ ਸੀ ਗੁਰੀ ਦਾ, ਉਹ 6-7 ਸਾਲਾਂ ਦਾ ਹੋ ਗਿਆ ਹੁਣ, 6 ਸਾਲਾਂ ਦਾ ਹੋ ਗਿਆ। 4 ਜੂਨ ਨੂੰ ਭਗਤ ਪੂਰਨ ਸਿੰਘ ਜੀ ਦਾ ਜਨਮ ਦਿਨ ਸੀ, ਜਿਸ ਦਿਨ ਉਸੇ ਦਿਨ ਹੀ ਗੁਰਫਤਿਹ ਦਾ ਜਨਮ ਦਿਨ ਸੀਗਾ। ਬਸ ਇਸੇ ਤਰ੍ਹਾਂ ਹੀ ਸਾਡੇ ਬੱਚੇ ਅਤੇ ਬੱਚੀਆਂ ਨੂੰ ਗੁਰਮੰਤਰ ਨਾਲ ਅਸੀਂ ਜੋੜਦੇ ਰਹੀਏ, ਗੁਰੂ ਮਹਾਰਾਜ ਕਿਰਪਾ ਕਰਦੇ।